चिंता तो है करो, करना बड़ा औखा है। चिंता छड़नी, देखो जीवंदे जी किसी का जी करता है तो चिंता ते बैठ रहा है, किसी का नहीं करता। वो तो मरता नु पता ही नहीं है कि मैंने चिंता ते लगा पाया हुआ है। ये तो तेनु पता लग जाए चिंता उन्हें भी छड़ देनी। आत्मक बोध होने करके किसी चिंता की चेखा ते पे है। चिंता का काम पता की है? साधना। आज तक तुसी देखिया होवे भी जीव तुसी चेखा ते रख के अग लागे सड़या ही ना होवे, ऐसा कदे नहीं। एक बार जीव चेखा ते रख के अग लगा देती ना जी, उन्हें सड़ नहीं सड़। चिंता भी सड़ती है, ये अंदरों सड़ती है खा दे। पर जो बंदा अंदरों भी सड़ता है ना, उसकी शक्ल दस देती है। ये कई बार आप जो दूजे को मिलते मिलते हैं पुछते हैं ये गल सड़िया क्यों, अगला पैर नहीं नहीं इधर तो कोई गल नहीं गल तो कोई है। जो तो थोड़ा जो दबाव बनाने फिर रुलावा बार दसा मैं
बड़ी चिंता बनी लगी, समझ नहीं आ रही है। शकीले ने चिंता क्यों करी? तेरा जो करने वाला काम है ना, तू वो कर। मेरा करने वाला काम की है चेता, चेता तो मेरे को होता नहीं, क्योंकि चेता करने वास्ते ना उधर ध्यान लगाना पड़ेगा, चिंता उधर ध्यान जाने की चाहिए। कीर्तन प्रांत खुशियां दिना राम कवि की बात, इस वार के करता दो भला ने। वैसे तो बाणी की दुनिया की वार आई है, वो कले कले व्यक्ति की उच्चारण की कोई नहीं, और एक कोई वार है जिस वार में दो भरावान ने उच्चारण की है। और कमाल की बात की है, दोवें गुरु घर के कीर्तनी है। हम तो सिर्फ को कीर्तनिये भी ने लिखारी भी, पर लिखारी गुरु की कृपा दे नाल बने के मैं बेनती करदा, गुरु की कृपा बगैर तुसी रचना देख ही नहीं सकते। फिर कमाल की बात की रचना भी वो लिखी जिन्हों गुरु ग्रंथ साहिब खाए पड़े, नहीं तो लोग भी आए सन अपनी कविताएं लेके काना पीलो छजो शाओ शह उन्हां दी रचना दर्ज नहीं होती। हुण शब्द बने, इत्थे तक पहुंचना सी ना, शब्द बने, हुण शब्दे बनिया। एक बलवंड है, एक सत है, अठ पौड़ियां ने बाद तीन पौड़ियां बलवंड जी ने उचारियां ने, ਤੇ ਪੰਜ ਪੌੜੀਆਂ ਸੱਤਾ ਜੀ ਨੇ ਉਚਾਰਿਆ। ਹੁਣ ਤੁਸੀਂ ਵੇਖੋ ਸ਼ਬਾਬੋ ਕੀ ਬਣਿਆ। ਸੱਤਾ ਜੀ ਦੀ ਲੜਕੀ ਦਾ ਵਿਆਹ ਹੈ ਤੇ ਪਾਤਸ਼ਾਹ ਦੀ ਮਾਇਆ ਚਾਹੀਦੀ, ਪਾਤਸ਼ਾਹ ਨੇ ਤੇ ਚਿੰਤਾ ਨਾ ਕਰੋ। ਵੇਖੋ ਗੁਰੂ ਸਾਹਿਬ ਨੇ ਕਿਹਾ ਵੀ ਚਿੰਤਾ ਨਾ ਕਰ, ਵੀ ਤੁਹਾਡੀ ਬੱਚੀ ਦਾ ਵਿਆਹ ਜਿਹੜਾ ਹੈ ਉਹਦੇ ਚ ਕੋਈ ਕਮੀ ਨਹੀਂ ਆਉਣੀ ਹੈ। ਕਮੀ ਨਹੀਂ ਆਉਣ ਦੇਣੀ, ਤੁਸੀਂ ਚਿੰਤਾ ਨਾ ਕਰੋ ਬਸ। ਹੁਣ ਇੱਕ ਚੀਜ਼ ਵੇਖਣ ਵਾਲੀ ਹੈ, ਜੇ ਗੱਲ ਕਹੇ ਗੁਰੂ ਔਰ ਇੱਕ ਗੱਲ ਕਹੇ ਕੋਈ ਵਿਅਕਤੀ, ਸਾਨੂੰ ਪਹਿਲਾਂ ਤਾਂ ਵੇਖਣਾ ਚਾਹੀਦਾ ਨਾ ਵੀ ਸਾਨੂੰ ਭਰੋਸਾ ਦੇਣ ਵਾਲਾ ਹੈ ਕੌਣ, ਜਿਹਦੇ ਬਾਰੇ ਬਾਣੀ ਕਹਿੰਦੀ ਹੈ ਗੁਰੂ ਅਰਜਨ ਕੌਣ ਨੇ, ਪ੍ਰਤੱਖ ਹਰ ਉਹ ਪ੍ਰਤੱਖ ਪਰਮੇਸ਼ਰ ਨੇ, ਤੇ ਪਰਮੇਸ਼ਰ ਆਪ ਤੁਹਾਨੂੰ ਕਹਿ ਰਹੇ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਬੱਚੀ ਦੇ ਵਿਆਹ ਕਾਰਨ ਕਿਸੇ ਗੱਲ ਦੀ ਕਮੀ ਨਹੀਂ ਆਵੇਗੀ। ਪਰ ਸਤਿਗੁਰੂ ਜੀ ਨੇ ਅੰਦਰ ਖਾਤੇ ਵੇਖਿਆ, ਇਹਨਾਂ ਨੂੰ ਥੋੜਾ ਜਿਹਾ ਨਾ ਆਪਣੇ ਕੀਰਤਨ ਦਾ ਦੂਜੀ ਗੱਲ ਇਹ ਕਿ ਅਸੀਂ ਗੁਰੂ ਕੀ ਮਹਿਮਾ ਗਾਉਂਦੇ ਹਾਂ, ਮਤਲਬ ਗੁਰੂ ਅਸੀਂ ਪੜਾਉਂਦੇ ਹਾਂ। ਹੁਣ ਮਾਲਕ ਨੇ ਕਿਹਾ ਕੋਈ ਨੀ ਭਾਈ, ਕੱਲ ਦਾ ਜਿਹੜਾ ਚੜਾਵਾ ਉਹ ਤੁਹਾਨੂੰ ਦੇ ਰਿਹਾ, ਹੋਰ ਦੱਸੋ ਅੱਜ ਚੜਾਵਿਆਂ ਪਿੱਛੇ ਬੜੇ ਝਗੜੇ ਹੁੰਦੇ ਨੇ, ਬੜੇ ਝਗੜੇ ਹੁੰਦੇ ਨੇ ਗੁਰੂ ਘਰ ਦੇ ਚ। ਮੈਨੂੰ ਜਿਹੜੀ ਸਮਝ ਆਈ ਹੈ, ਦੋ ਉਦਾਹਰਣਾਂ ਮਿਲਦੀਆਂ ਨੇ ਚੜਾਵੇ ਦੀਆਂ, ਇੱਕ ਤੇ ਸੱਦੇ ਬਲਵੰਡ ਦੀ ਮਿਲਦੀ ਹੈ, ਇੱਕ ਧੀਰਮਲ ਦੀ ਮਿਲਦੀ ਹੈ। ਉਹ ਵੀ ਚੜਾਵਾ ਸਾਰਾ ਲੈ ਗਿਆ ਸੀ ਚੁੱਕ ਕੇ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਜਦੋਂ ਵਾਪਸ ਲੈ ਕੇ ਆਏ ਨਾ ਸ਼ੇਖ, ਪਾਤਸ਼ਾਹ ਨੇ ਗੱਲ ਕਹੀ ਸੀ ਕਾਂ ਭਇਓ ਫੁੰਦ ਲੈ ਕੇ ਉਹ ਚੜ੍ਹਤ ਲੈ ਕੇ, ਤੇ ਕੀ ਹੋਇਆ ਜੀ ਚੜ੍ਹਤ ਲੈ ਗਿਆ, ਤੇ ਨਾਨਕ ਜੀ ਨੇ ਇਹ ਖੱਡੀ ਚੜ੍ਹਤ ਇਕੱਠੀ ਕਰਨ ਵਾਸਤੇ ਨਹੀਂ ਖੋਲੀ, ਕਾਂ ਦੀ ਖਾਂ ਨਾਨਕ ਜੀ ਨੇ ਬਣਾਈ ਸੀ ਧਰਮਸ਼ਾਲ,
कि वो जी धर्मशाल सी गोलक नहीं सुने असि लोगों ने पता की किया एक गुरुद्वारा बनाया हम गुरुद्वारा बनाया काम की चल काम कि चलाना अगे लैके गोलक रख के उपर लेखता गोलकी गोलक वाकई गोलकी गोलक है माफ करना ਤੁਸੀਂ ਕਦੇ ਸਤਿਗੁਰ ਨੂੰ ਪੁੱਛੋ ਧੰਨ ਤੂੰ ਗ੍ਰੰਥ ਸਾਹਿਬ ਪਾਤਸ਼ਾਹ ਆਹ ਜਿਹੜੀ ਗੋਲਕ ਤੁਹਾਡੇ ਕੇ ਪਈ ਹੈ ਤੁਹਾਡੀ ਹੋਈ ਹੈ ਬਾਕੀ ਉਹ ਸਭ ਕਹਿੰਦੇ ਨਾ ਭਾਈ ਮੈਂ ਜਿਹੜੀ ਗੋਲਕ ਸਿੱਖੋ ਤੁਹਾਨੂੰ ਦਿੱਤੀ ਹੈ ਨਾ ਮਾਫ਼ ਕਰਨਾ ਉਹਦੇ ਤੋਂ ਤੁਸੀਂ ਪੈਸੇ ਪਾਉਂਦੇ ਹੀ ਨਹੀਂ ਜਿਹੜੀ ਗੋਲਕ ਗੁਰੂ ਨੇ ਦਿੱਤੀ ਹੈ ਨਾ ਉਹਦੇ ਵਿੱਚ ਅਸੀਂ ਪੈਸਾ ਪਾਉਂਦੇ ਨੂੰ ਬਿਰਲੇ ਹੀ ਹੋਣਗੇ ਜੇ ਪਾਉਂਦੇ ਗੁਰੂ ਨੇ ਗੋਲਕ ਦਿੱਤੀ ਹੈ ਤੇ ਉਹ ਮੇਰੇ ਘਰ ਕਿਉਂ ਨਹੀਂ ਲੱਗੀ ਹੋਈ ਅੱਛਾ ਗੁਰੂ ਨੇ ਕਿਹੜੀ ਗੋਲਕ ਦਿੱਤੀ ਹੈ ਤੇ ਆਪਾਂ ਜਦੋਂ ਤਵਾਰੀਖੀ ਪੰਨੇ ਪੜ੍ਹਦੇ ਆ ਤੇ ਬਚਨ ਆਉਂਦਾ ਹੈ ਨਾ ਕਿਤੇ ਨਾ ਤੁਸੀਂ ਸੁਣਿਆ ਵੀ ਹੋਵੇ ਗਰੀਬ ਕਾ ਮੂੰਹ ਗੁਰੂ ਕੀ ਗੋਲਕ ਵੀ ਤੁਸੀਂ ਗਰੀਬ ਦੇ ਬੋਝ ਪਾਤਾ ਨਾ ਲਓ ਜੀ ਗੁਰੂ ਦੀ ਗੋਲਕ ਚ ਗਿਆ ਪ੍ਰਵਾਨ ਹੈ ਜਿਹਨੇ ਤੁਸੀਂ ਰਸੀਦ ਕਟਾ ਦਿੱਤਾ ਰਸੀਦ ਕੱਟੀ ਮਾਇਆ ਸਿੱਧੀ ਗੁਰੂ ਸਾਹਿਬ ਦੇ ਕੋਲ ਜਾਂਦੀ ਹੈ ਭਾਈ ਨਹੀਂ ਗੁਰੂ ਦੇ ਕੋਲ ਸਿੱਧੀ ਉਹੀ ਜਾਂਦੀ ਹੈ ਜਿਹੜੀ ਗਰੀਬ ਦੇ ਕੋਲ ਪੈਂਦੀ ਹੈ ख्याल रखना गरीब कोई भी हो सकता है जरूरी नहीं है जिन्हें चंगा कपड़ा लत्ता पाया गरीब नहीं होगा तो लोड़वंद नहीं होगा हो सकता है ते वो सारा कुछ वापस मोड़ के ले आए ते सतगुरु कहते ए दे दे वही असी चढ़त नाल कोई लेना देना नहीं साडा असी ते ओ तन प्राप्त कीता जिहड़ा धीर भगत सदियां जम जाए धीर भगत नहीं साडे कोल लैके जा सकदा ਚੜਤ ਦੇ ਬਾਬਤ ਸਾਹਿਬ ਜੀ ਨੇ ਕਿਹਾ ਸੀ ਵੀ ਕੱਲ੍ਹ ਦੀ ਚੜਤ ਤੁਹਾਨੂੰ ਦੇਣੀ ਹੈ ਹੁਣ ਤੁਸੀਂ ਖਿਆਲ ਕਰੋ ਜੇ ਮੈਨੂੰ ਆ ਕੇ ਪ੍ਰਬੰਧਕ ਬੈਠੀ ਭਾਈ ਰਵੀਰ ਸਿੰਘ ਕੱਲ ਦੀ ਚੜਤ ਸਾਰੀ ਤੇਰੀ ਹੈ ਫਿਰ ਮੇਰਾ ਧਿਆਨ ਕਿੱਥੇ ਜਾਊਗਾ ਚੜਤ ਵਿੱਚ ਕਿੰਨੀ ਆਉਂਦੀ ਹੈ ਤੇ ਜਦੋਂ ਧਿਆਨ ਮੇਰਾ ਚੜਤ ਵਿੱਚ ਜਾਏਗਾ ਤੇ ਫਿਰ ਜ਼ਰੂਰੀ ਨਹੀਂ ਹੈ ਵੀ ਉਹ ਇਸ ਸ਼ੋਭਤੀ ਦੇ ਨਾਲ ਕੀਰਤਨ ਹੋਵੇਗਾ ਉਸੇ ਸ਼ੋਭਤੀ ਦੇ ਨਾਲ ਕਥਾ ਹੋਏਗੀ ਕਿਉਂ ਹੋਣੀ ਨਹੀਂ ਕਿਉਂਕਿ ਆਪਦੀ ਚੜਤ ਮੇਰੀ ਹੈ ਤੇ ਮੈਨੂੰ ਕਿੰਨਾ ਕਹੂੰਗਾ ਪਰ ਗੁਰੂ ਬੜਾ ਡਾਂਡਾ ਤੇ ਬੇਅੰਤ ਅੱਜ ਦੀ ਚੜ੍ਹਤ ਪਾਈ ਸਿੱਖੋ ਤੁਹਾਡੀ ਹੈ ਹੋਰ ਦੱਸੋ ਤੇ ਅੱਜ ਚੜ੍ਹਤ ਕੱਲ ਨਾਲ ਬਿਲਕੁਲ ਘੱਟ ਹੋਈ ਕਿੰਨੀ ਕੁ ਚੜ੍ਹਤ ਹੋਈ ਵੀ ਜਿਹਦਾ ਬੱਚੇ ਦਾ ਵਿਆਹ ਹੋ ਹੀ ਨਹੀਂ ਸਕਦਾ ਤੇ ਹੁਣ ਹੋਇਆ ਕੀ ਰੁੱਸ ਗਏ ਦੇਖੋ ਜੇ ਗੁਰੂ ਨੇ ਕਿਹਾ ਵੀ ਚੜ੍ਹਤ ਤੁਹਾਡੀ ਹੈ ਉਮਰ ਤੇ ਚਕਾ ਵੀ ਕੀ ਲੈ ਜਾਓ ਭਾਈ ਆਪਣੇ ਸਿੱਖਾਂ ਦੀ ਬੱਚੀ ਦੇ ਵਿਆਹ ਕੋਈ ਘਾਟਾ ਤੋਟਾ ਹੋਣ ਦੇਣਗੇ ਕਦੇ ਵੀ ਨਹੀਂ ਕਦੇ ਵੀ ਨਹੀਂ ਮਾਰਾ ਕਦੇ ਚਿੰਤਾ ਛੱਡ ਦਿਓ ਕਿੱਥੇ ਜਾਂਦੀ ਚਿੰਤਾ ਤੇ ਹੁਣ ਹੋਇਆ ਕੀ ਅਗਲੇ ਦਿਨ ਕੀਰਤਨ ਕਰਨ ਬੈਠੇ ਸ਼ੁਕ ਜਿਹੜੀ ਸੀ ਉਹ ਮਾਇਆ ਸੀ ਵੀ ਆਦੀ ਚੜ੍ਹਤ ਆਪਣੀ ਹੈ ਕਿੰਨੀ ਕੁ ਹੁੰਦੀ ਹੈ ਹੋਈ ਨਹੀਂ ਘਰ ਬਹਿ ਗਏ ਅਗਲੇ ਦਿਨ ਆਏਗੀ ਕੀਰਤਨ ਕਰਨੀ ਨਹੀਂ ਆਏਗੀ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਭੇਜਿਆ ਜਾਓ ਭਾਈ ਬੁਲਾ ਕੇ ਲਿਆਓ ਪੁੱਛੋ ਤਾਂ ਸਹੀ ਗੱਲ ਕੀ ਹੈ ਵੀ ਸੁੱਖ ਹੈ ਅਸੀਂ ਨਹੀਂ ਆਉਣਾ ਮਾਲਕ ਜੀ ਨੇ ਫਿਰ ਸਤਿਕਾਰਯੋਗ ਸਿੱਖਾਂ ਨੂੰ ਭੇਜਿਆ ਪਤਾ ਲੱਗਦਾ ਨਹੀਂ ਸਕਦਾ ਨਾ ਸਾਡੇ ਮੇਰੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪ ਚੱਲ ਕੇ ਹੀ ਗਏ
देखो कीर्तनियां का सत्कार ते है पर सत्कार मिलदा सब नूं है पर हजम नहीं कोई कर सकता हजम करना भी औखा है। एक दिन पता की होया बाबा बुढ़ा साहब जी ने कहा भाई गुरु के सिखो अज जी करता है शब्द ही सुना दियो ਕੋ ਜਵਾਬ ਪਤਾ ਕੀ ਸੀ ਜਦੋਂ ਸੰਗਤ ਕੀਰਤਨ ਕਰਦੇ ਉਹ ਨਹੀਂ ਆਉਂਦਾ ਤੁਹਾਡੇ ਕੋਲ ਸਾਨੂੰ ਸਾਧ ਨਹੀਂ ਮੰਗਦੇ ਤੁਸੀਂ ਕਦੇ ਨਾ ਦਵਾਨ ਤੋਂ ਅੱਗੇ ਪਿੱਛੇ ਆ ਕੇ ਕਹਿ ਦਿਓ ਕੀਰਤਨ ਵਾਲਿਆਂ ਨੂੰ ਇੱਕ ਸ਼ਬਦ ਸੁਣਾ ਦੇ ਉਹਨਾਂ ਨੇ ਸੁਣਾ ਦੇ ਕਦੇ ਕਰ ਕੇ ਨਹੀਂ ਸਕਦੇ ਹਾਂ ਇੱਕ ਸ਼ਬਦ ਤੇ ਸੁਣਾ ਸਕਦੇ ਪੇਟਾ ਲੱਗੇ ਪੇਟਾ ਦੇ ਕੇ ਜਦੋਂ ਮਰਜ਼ੀ ਸੁਣ ਸਕਦੇ ਹੋ ਤੁਸੀਂ ਜੇ ਤੁਸੀਂ ਬਿਨਾਂ ਪੇਟਾ ਤੋਂ ਸੁਣਨਾ ਹੈ ਫਿਰ ਨਹੀਂ ਸੁਣ ਆਪਾਂ ਬਾਣੀ ਪੜ੍ਹਾਂਗੇ ਗੁਰੂ ਰਾਮਦਾਸ ਜੀ ਨੇ ਵਚਨ ਸਾਜਾ ਕਰਦੇ ਆ ਦਾਤੀ ਨੇ ਤੇ ਕਿਹਾ ਸੀ ਜਿਹੜਾ ਧਾਰਮਿਕ ਵਿਅਕਤੀ ਹੈ ਨਾ ਅੰਦਰੋਂ ਲਾਲਚੀ ਨਹੀਂ ਹੁੰਦੇ ਤਪਾ ਨਾ ਹੋਵੇ ਅੰਦਰੋਂ ਲੋਭੀ ਅੱਛਾ ਜਿਹੜਾ ਲਾਲਚੀ ਹੋਏਗਾ ਤੁਹਾਨੂੰ ਪਤਾ ਕੀ ਕਰੇਗਾ ਜਿੱਥੇ ਧਾਰਮ ਥੋੜਾ ਦੇਖੇ ਤਿੱਥੇ ਤਪਾ ਪਿੱਟੇ ਨਾਹੀ ਧਰਮ ਬਹੁਤੇ ਡਿੱਠੇ ਤਪੈ ਧਰਮ ਹਾਰਿਆ ਜਿੱਥੇ ਧਰਮ ਮਤ ਮਿਲਣਾ ਪੁਣੇ ਸਿਧਾਂਤ ਦੇ ਛੇਕੇ ਤੱਕ ਦੇਣਾ ਮੈਂ ਦੋ ਘਟਨਾਵਾਂ ਦਾ ਤੁਹਾਨੂੰ ਸਾਂਝੀ ਕਰਦੇ ਕੇ ਪੀ ਐਸ ਗਿੱਲ ਜੀ ਨੂੰ ਪੜ੍ਹਾਈ ਕੀਤਾ ਨਾ ਜੀ ਭੋਪਾ ਕੀ ਕੇਂਦਰ ਤੇ ਕਰਾਉਣਾ ਸੀ ਜਦ ਤੱਕ ਕੋਈ ਲੱਭੇ ਨਾ ਉਹ ਕਹਿੰਦੇ ਜੀ ਅਸੀਂ ਇਹ ਕੀਰਤਨ ਕਰਨਾ ਪਿਆ ਪਰ ਕੀਰਤਨ ਨਹੀਂ ਹੋਇਆ ਕੀਰਤਨ ਤੇ ਹੋਇਆ ਕੀਰਤਨ ਤੇ ਹੋਇਆ ਤੇ ਜਦੋਂ ਕੀਰਤਨੀਆਂ ਕੁਦਰਤੀ ਮੈਨੂੰ ਵੀ ਮਿਲਿਆ ਤੇ ਉਹਨੇ ਦੱਸਿਆ ਵੀ ਸੀ ਤੇ ਕੀਰਤਨ ਕਰਕੇ ਤੇ ਸਾਨੂੰ ਚੰਗਾ ਤੋਹਫਾ ਮਿਲਿਆ ਭਾਈ ਸਾਹਿਬ ਆਇਆ ਇੱਕ ਹੋਰ ਕੀਰਤਨੀ ਹੈ ਉਹਦੀ ਵੀ ਵੀਡੀਓ ਕਾਫੀ ਘੁੰਮਦੀ ਰਹੀ ਉਸ ਕੀਰਤਨੀਏ ਨੇ ਅਸ਼ੋਕਾ ਸਾਧ ਨਹੀਂ ਹੈ ਜਿਹੜਾ ਸਰਸੇ ਵਾਲਾ ਉਹ ਉੱਪਰ ਬੈਠਾ ਹੈ ਤੇ ਉਹ ਥੱਲੇ ਬੈਠੇ ਨੇ ਹੁਣ ਦੇਖੋ ਦਾਤੇ ਨੇ ਬਾਣੀ ਕਿਸ ਪਰ ਖਾਏਗਾ ਹੀ ਹੈ ਉਹ ਅਸੀਂ ਕਿਸ ਪਰ ਖਾਏ ਗਾ ਰਹੇ ਜਿੱਥੇ ਧਰਮ ਬਹੁਤਾ ਡਿੱਠਾ ਹੈ ਜਿੱਥੇ ਬਹੁਤਾ ਧਰਮ ਵੇਖਿਆ ਉੱਥੇ ਤਪੈ ਧਰਮ ਹਾਰਿਆ ਉੱਥੇ ਸਿਧਾਂਤ ਛੱਡਤਾ ਮਰਿਆਦਾ ਛੱਡਤੀ ਸਭ ਕੁਝ ਛੱਡਤਾ ਸਭ ਤੋਂ ਪੈ ਨਾ ਹੋਇਆ ਤੇ ਜਿੱਥੇ ਵੇਖਿਆ ਧਰਮ ਥੋੜਾ ਮਿਲਣਾ ਹੈ ਉੱਥੇ ਆਪਾਂ ਜਾਣਾ ਹੀ ਹੁਣ ਇਹਦਾ ਮਤਲਬ ਮਕਸਦ ਤੇ ਪੈਸਾ ਰਹਿ ਗਿਆ ਤੇ ਸਭ ਇਹਦੇ ਤਪਾ ਨਾ ਹੋਵੇ ਅੰਦਰੋਂ ਲੋਭੀ ਜਿਹੜਾ ਧਾਰਮਿਕ ਵਿਅਕਤੀ ਹੈ ਉਹ ਅੰਦਰੋਂ ਲੋਭੀ ਨਹੀਂ ਹੋਣਾ ਚਾਹੀਦਾ ਪਰ ਖਿਆਲ ਰੱਖਣਾ ਉਹਦੀਆਂ ਲੋੜਾਂ ਦਾ ਖਿਆਲ ਰੱਖਣਾ ਪ੍ਰਬੰਧ ਕਰਕੇ ਸੰਗਤ ਦਾ ਫਰਕ ਆ ਬਾਣੀ ਦਾ ਪ੍ਰਵਚਨ ਸਾਂਝਾ ਕਰ ਦੇਣਾ ਉਹਨੇ ਪੂਰੀ ਲਿਸਟ ਰੱਖੀ ਬਾਬੇ ਅੱਗੇ ਦਾਲ ਸਿਮਰਾ ਮਾਨਵ ਕੀ ਉਹ ਕਮਰਾ ਖੁਸ਼ੀ ਕਰੇ ਕੀ ਉਹ ਪਨੀਆਂ ਚਾਦਰ ਨੀਕਾ ਅਨਾਜ ਮਾਨਵ ਸਤ ਸੀਕਾ ਕਉ ਪੈਸਮਾ ਕੁਲਾ ਬੇਰੀ ਇੱਕ ਤਾਂ ਦੇ ਪੂਰੀ ਚਗੇਰੀ ਬਸ ਕਰ ਇਹਨਾਂ ਬਸ ਇੱਕ ਚੀਜ਼ ਰਹਿ ਗਈ ਉਹ ਕਿਹੜੀ ਹੈ ਕਹਿੰਦਾ ਧਰਤੀ ਕੀ ਹੈ ਚੱਗੀ ਕਹਿੰਦਾ ਤਾਂ ਨਾ ਲੈ ਵੇ ਵੰਗੀ ਓਏ ਤੂੰ ਇੰਨੀ ਲੰਬੀ ਲਿਸਟ ਬਣਾ ਦੀ ਕਹਿੰਦਾ ਮਾਲਕ ਜੀ ਮੈਂ ਨਾਹੀ ਕੀ ਕਰ ਲੱਭੋ ਮੈਂ ਲਾਲਚ ਬੜੀ ਕੀਤੀ ਹੈ ਇੱਕ ਨਾਮ ਦਾ ਰਾਮ ਹੈ ਪ੍ਰਭੂ ਤੇਰਾ ਨਾਮ ਜਪਣ ਵਾਸਤੇ ਆ ਮੇਰੀਆਂ ਲੋੜਾਂ ਨੇ ਮੈਂ ਦੋ ਡੱਗ ਦੀ ਤਰ ਰੋਟੀ ਮੰਗੀ ਹੈ ਕੱਪੜਾ ਮੰਗਿਆ ਹੈ ਜੁੱਤੀ ਮੰਗੀ ਹੈ ਨਾਮ ਅੱਜ ਚਾਹੀਦੀ ਹੈ ਹੈ ਨਾ ਇੱਕ ਸਾਧਨ ਚਾਹੀਦਾ ਆਣ ਜਾਣ ਵਾਸਤੇ ਹੁਣ ਆ ਸਾਰੀਆਂ ਚੀਜ਼ਾਂ ਸਾਹਮਣੇ ਵਾਸਤੇ ਇੱਕ ਚੰਗੀ ਜੀ ਗਰੈਂਟੀ ਚਾਹੀਦੀ ਹੈ ਬਸ ਮੇਰੀਆਂ ਲੋੜਾਂ ਨੇ ਤੇ ਜੇ ਮੇਰੀਆਂ ਲੋੜਾਂ ਹੀ ਨਾ ਪੂਰੀਆਂ ਹੋਈਆਂ ਫਿਰ ਭਗਤੀ ਥੋੜ੍ਹੀ ਹੋਣੀ ਹੁਣ ਤੁਸੀਂ ਭੁੱਖੇ ਨੂੰ ਆਖੋ ਨਾ ਸਤਨਾਮ ਵਾਹਿਗੁਰੂ ਸਾਹਿਬ ਜੀ ਤੇ ਭੁੱਖਾ ਤੇ ਗਏ ਤਾਂ ਰੋਟੀ ਭੁੱਖਾ ਥੋੜੀ ਗਏ ਬੱਚਾ ਭੁੱਖਾ ਮੰਗ ਦੀ ਵੇਖ ਬਿੰਡਾ ਚੰਦਰਮਾ ਕਿੰਨਾ ਗੋਲ ਹੈ ਕਿੰਨਾ ਸੋਹਣਾ ਹੈ ਬੱਚਾ ਕੋ ਕੀ ਕਹਿੰਦਾ ਕਹਿੰਦਾ ਮਾਤਾ ਜੇ ਉਹਦੀ ਰੋਟੀ ਤੇ ਕਿੰਨਾ ਸੋਹਣਾ ਸੀ ਸਾਡੀ ਭੁੱਖ ਤਾਂ ਮਿਟਦੀ ਘੱਟੋ ਘੱਟ ਭੁੱਖੇ ਭਗਤ ਨਾ ਕੀਜੈ ਇਹ ਮਾਲਾ ਹੈ ਆਪਣੀ ਨੀਜੈ ਤੋ ਸਤਿਗੁਰੂ ਆਪ ਵੀ ਗਏ ਹੁਣ ਕੀਰਤਨੀਆਂ ਦਾ ਸਤਿਕਾਰ ਤੇ ਹੈ ਮੈਂ ਬੇਨਤੀ ਕਰ ਰਿਹਾ ਸਾਂ ਪਰ ਸਤਿਕਾਰ ਨੂੰ ਹਜਮ ਕਰਨਾ ਕਿਹੜਾ ਬੜਾ ਔਖਾ ਹੈ
हजम करना बड़ा औखा। अच्छा जी जेड़ी चीज हजम नहीं होगी बंदा उल्टी करेगा ना उल्टी में। हुण गुरु साहब आप चल के गए भाई रूपे सिंह को आ रहे हो दरबार की हाजरी पर असी नहीं आवा। उधर प्रीति चंद ने चुकया ਵੀ ਗੁਰੂ ਦੇ ਕੋਲੋਂ ਤੁਹਾਨੂੰ ਕੁਝ ਨਹੀਂ ਮਿਲਿਆ ਗੱਲ ਹੀ ਹੋਈ ਮੈਂ ਤੁਹਾਨੂੰ ਵੱਧ ਪੈਸੇ ਦੇ ਕੇ ਆਓ ਤੁਸੀਂ ਮੇਰੇ ਕੋਲ ਕੀਰਤਨ ਕਰੋ। ਕਿਉਂਕਿ ਪ੍ਰਿਥੀ ਚੰਦ ਨੇ ਕਾਫੀ ਸਮੇਂ ਤੋਂ ਗੁਰੂ ਘਰ ਦੀ ਨਾਕਾਬੰਦੀ ਕੀਤੀ ਹੋਈ ਸੀ। ਜਿਵੇਂ ਅੱਜ ਕੱਲ੍ਹ ਵੀ ਤੁਸੀਂ ਵੇਖਦੇ ਹੋ ਨਾ ਹਰ ਗੁਰੂ ਘਰ ਦੇ ਵਿੱਚ ਤਿੰਨ ਧੜੇ ਹੁੰਦੇ ਨੇ, ਜੋ ਤੇ ਪ੍ਰਬੰਧਕ ਕਮੇਟੀਆਂ ਹੁੰਦੀਆਂ ਨੇ ਤੇ ਤੀਸਰਾ ਧੜਾ ਇਸਤਰੀ ਸਤਸੰਗ ਸਭਾ। ਤੇ ਬਸ ਉਹ ਧੜੇ ਆਪ ਤਰਣੀ ਕਰਦੇ ਪ੍ਰਤੀ ਚੰਦ ਆਪਣਾ ਵੱਖਰਾ ਧੜਾ ਬਣਾ ਕੇ ਬੈਠਾ। ਜੋ ਕਰਤਾ ਕੀ ਸੀ ਸੰਗਤ ਦੇ ਕੋਲ ਵਸਣਾ ਵਸਣਾ ਆਦਿਕ ਪੈਸਾ ਆਦਿਕ ਦਸਵਾਂ ਦਾ ਅਧਿਕਾਰ ਲੈ ਲੈਂਦਾ ਤੇ ਲੰਗਰ ਪ੍ਰਸ਼ਾਦ ਛਕਣ ਵਾਸਤੇ ਸੰਗਤ ਨੂੰ ਉੱਧਰ ਗੁਰੂ ਅਰਜਨ ਸਾਹਿਬ ਜੀ ਦੇ ਵਾਲੇ ਪਾਸੇ ਭੇਜ ਦਿੱਤਾ। ਤੇ ਉਹਨੂੰ ਇਹ ਸੀ ਵੀ ਸੰਗਤ ਕੀਰਤਨ ਨੂੰ ਬੜਾ ਚਾਹੁੰਦੀ ਹੈ, ਬੜਾ ਸਤਿਕਾਰ ਬੜਾ ਪਿਆਰ ਕਰਦੀ ਹੈ ਤੇ ਜੇ ਇਹ ਕੀਰਤਨੀਏ ਮੇਰੇ ਕੋਲ ਕੀਰਤਨ ਕਰਨਗੇ ਤੇ ਸੰਗਤ ਸਾਰੀ ਤਰ੍ਹਾਂ ਆਉਗੀ। ਹੁਣ ਵੀ ਹੁੰਦਾ ਨਾ ਜਦੋਂ ਕੋਈ ਕੀਰਤਨ ਬਿਮਾਰ ਹੋਵੇ ਅਗਲੇ ਕਹਿੰਦੇ ਵੀ ਨਾਭੀ ਜਾਂਦੇ ਸਦੀ ਹੈ। ਕਿਉਂ ਭਾਈ? ਕਿ ਨਾਭੀ ਜਾਂਦੇ ਸਦਾ ਕੇ ਸੰਗਤ ਆਏਗੀ। ਹੋ ਸਕਦਾ ਹੈ ਉਹਨਾਂ ਨਾਭੀ ਜਥਿਆਂ ਦੇ ਨਾਲੋਂ ਲੋਕਲ ਜਥਾ ਤੁਹਾਨੂੰ ਵਧੀਆ ਕੀਰਤਨ ਸੁਣਾ ਸਕਦਾ ਹੋਵੇ, ਪਰ ਅਸੀਂ ਲੋਕਲ ਸਦਨਾ ਨਹੀਂ ਨਾ, ਕਿਉਂਕਿ ਉਹਨੇ ਭੇਟਾ ਘੱਟ ਲੈਣੀ ਹੈ ਤੇ ਅਸੀਂ ਸਮਝਦੇ ਵੀ ਜਿਹੜਾ ਭੇਟਾ ਘੱਟ ਲੈਂਦਾ ਆ ਉਹਦਾ ਕੀਰਤਨ ਵਧੀਆ ਨਹੀਂ ਹੈ ਤੇ ਜਿਹੜਾ ਭੇਟਾ ਵੱਧ ਲੈਂਦਾ ਬਲੇ ਬਲੇ ਵੀ ਤਮਾਮ ਕਰਦੀ ਹੋਵੇ। ਸ਼ਬਦ ਬਾਣੀ ਦੇ ਉਹੀ ਰਹਿਣੇ ਹੁਣ ਦੇਖੋ ਇਹ ਨਹੀਂ ਆ ਰਹੀ। ਗੁਰੂ ਸਾਹਿਬ ਵਾਪਸ ਆ ਗਏ, ਇਹਨਾਂ ਨੇ ਕੁਝ ਗੱਲਾਂ ਵੀ ਕਹੀਆਂ, ਮੈਂ ਉਧਰ ਨਹੀਂ ਜਾਂਦਾ। ਅੱਛਾ ਗੁਰੂ ਸਾਹਿਬ ਵਾਪਸ ਆ ਗਏ ਤੇ ਗੁਰੂ ਨੇ ਵਾਪਸ ਆ ਕੇ ਕਿਹਾ ਵੀ ਸਾਧ ਸੰਗਤ ਜੀ ਅੱਜ ਤੋਂ ਕੀਰਤਨ ਤੁਸੀਂ ਕਰਨਾ ਹੈ, ਸੰਗਤ ਆਪ ਕੀਰਤਨ ਕਰਨ ਲੱਗ ਪਈ, ਆਪ ਕੀਰਤਨ ਕਰਨ ਲੱਗ ਪਈ ਸੰਗਤ। ਵੈਸੇ ਕਰਕੇ ਕਹਿਣਾ ਨਾ ਸਾਨੂੰ ਕੀਰਤਨ ਵੀ ਆਉਣਾ ਚਾਹੀਦਾ, ਸਾਨੂੰ ਪਾਠ ਵੀ ਆਉਣਾ ਚਾਹੀਦਾ, ਸਾਨੂੰ ਅਰਦਾਸ ਵੀ ਆਉਣੀ ਚਾਹੀਦੀ, ਪ੍ਰਕਾਸ਼ ਵੀ ਆਉਣਾ ਚਾਹੀਦਾ, ਹੁਕਮਨਾਮਾ ਵੀ ਆਉਣਾ ਚਾਹੀਦਾ, ਸਾਰਾ ਕੁਝ ਸਾਨੂੰ ਆਉਣਾ ਚਾਹੀਦਾ। ਖਿਆਲ ਰੱਖਣਾ ਕਿਉਂ? ਜੇ ਗੁਰੂ ਸਾਹਿਬ ਕਹਿੰਦੇ ਆਓ ਭਾਈ ਤੁਹਾਡੇ ਚੋਂ ਕਿਹੜਾ ਹੁਕਮਨਾਮਾ ਲਓ ਤੇ ਕੀ ਕਹੋਗੇ? ਮੇਰੇ ਕੋਲ ਤਾਂ ਆਉਂਦਾ ਨਹੀਂ। ਜੇ ਗੁਰੂ ਸਾਹਿਬ ਕਹਿਣ ਲੱਗਾ ਭਾਈ ਆਹ ਤਾਂ ਕੁੜੀਏ ਤੂੰ ਅਰਦਾਸ ਕਰ ਕੀ ਆਖੀਆ, ਮੈਂ ਕੁਆਦੀ ਨਹੀਂ। ਜੇ ਬਾਬਾ ਕਹੇ ਆ ਜਾ ਭਾਈ ਮੇਰੇ ਧੀਏ ਮੇਰੀਏ ਬੱਚੀਏ ਅੱਜ ਸੁਖਾਸਨ ਦੀ ਸੇਵਾ ਤੂੰ ਕਰ ਲਾ ਤੇ ਕੀ ਆਖੂਗਿਆ? ਆਤੀ ਨਹੀਂ, ਉਹ ਪਹਿਲੇ ਨਹੀਂ ਆਤੀ ਤੇ ਸਿੱਖੋ। ਸਿੱਖ ਦਾ ਕੰਮ ਕੀ ਹੈ? ਸਿੱਖਣਾ। ਸਿੱਖ ਦਾ ਕੰਮ ਹੈ ਸਿੱਖਣਾ। ਜਿਹੜਾ ਵਿਅਕਤੀ ਸਿੱਖਦਾ ਹੈ ਨਾ ਜੀ ਉਹ ਹਮੇਸ਼ਾ ਕੇਤੇ ਕੋ ਜਿਹੜਾ ਤੁਰਦਾ ਹੈ ਉਹ ਮੁਕਾਮ ਤੇ ਪਹੁੰਚਦਾ ਹੈ। ਤੋ ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ, ਸੰਗਤ ਆਪ ਕੀਰਤਨ ਕਰਨ ਲੱਗ ਪਈ। ਪਰ ਇੱਕ ਬੇਨਤੀ ਹੋਰ ਹੈ ਜੀ, ਗੁਰੂ ਅਰਜਨ ਸਾਹਿਬ ਜੀ ਵੀ ਆਪ ਗੁਰੂ ਅਰਜਨ ਸਾਹਿਬ ਆਪ ਕੀਰਤਨ ਵੀ ਬੜਾ ਸੋਹਣਾ ਕਰਦੇ। ਤੋ ਇੱਕ ਮੈਂ ਹੋਰ ਗੁਰੂ ਦਾ ਗੁਣ ਤੁਹਾਨੂੰ ਸਾਂਝਾ ਕਰ ਰਿਹਾ, ਗੁਰੂ ਅਰਜਨ ਸਾਹਿਬ ਜੀ ਕੀਰਤਨ ਵੀ ਸੋਹਣਾ ਕਰਦੇ ਨੇ, ਹੁਣ ਸਵਾਰੀ ਵੀ ਬੜੀ ਕਮਾਲ ਦੀ ਕਰਦੇ ਨੇ ਔਰ ਨੇਜਾ ਵੀ ਕਮਾਲ ਨਾਲ ਚਲਾਉਂਦੇ ਨੇ। ਨੇਜਾ ਸ਼ਸਤਰ ਵਿਦਿਆ ਵੀ ਸਿੱਖੀ ਹੋਈ ਹੈ ਗੁਰੂ ਅਰਜਨ ਸਾਹਿਬ ਜੀ ਨੇ, ਪਰ ਤੁਸੀਂ ਵੀ ਦੇਖੋ ਗੁਰੂ ਅਰਜਨ ਸਾਹਿਬ ਜੀ ਨੇ ਸ਼ਸਤਰ ਚਲਾਉਂਦੇ ਨਹੀਂ ਵੇਖਿਆ, ਪਰ ਗੁਰੂ ਸਾਹਿਬ ਜੀ ਨੇ ਇੱਕ ਵਾਰ ਚਲਾ ਦਿੱਤਾ। ਕਦੋਂ? ਜਦੋਂ ਉਹ ਮਾਤ ਗੰਗਾ ਨੂੰ ਵਿਆਹ ਮਾਊ ਪਿੰਡ ਗਏ ਉਦੋਂ ਉਹਨਾਂ ਨੇ ਨੇਜਾ ਚਲਾਇਆ ਸੀ। ਸੰਗਤ ਕੀਰਤਨ ਕਰਨ ਲੱਗ ਪਈ ਔਰ ਮੇਰੇ ਮਾਲਕ ਨੇ ਕਹਿ ਦਿੱਤਾ ਇਹ ਗੁਰੂ ਕੇ ਨਿੰਦਕ ਨੇ ਭਾਈ ਇਹਨਾਂ ਨੂੰ ਕੋਈ ਮੂੰਹ ਨਾ ਲਾਇਆ। ਹੁਣ ਤੁਸੀਂ ਸਿੱਖੋ ਸੰਗਤ ਗੁਰੂ ਦਾ ਹੁਕਮ ਸਿਰ ਮੱਥੇ ਮੰਨਦੀ ਹੁੰਦੀ, ਸੰਗਤ ਨੇ ਮੂੰਹ ਲਾਉਣਾ ਬੰਦ ਕਰਤਾ ਤੇ ਇੰਜ ਕਹਿੰਦੇ ਵੀ ਕੀਰਤਨ ਦੇ ਪ੍ਰੋਗਰਾਮ ਆਉਣਾ ਹੀ ਬੰਦ ਹੈ। ਹੁਣ ਸਾਡੀ ਤੇ ਜੀਵਿਕਾ ਹੀ ਕੀਰਤਨ ਹੈ, ਜੀਵਿਕਾ ਹੀ ਕਥਾ ਹੈ ਤੇ ਜੇ ਕਥਾ ਦਾ ਕੋਈ ਨਹੀਂ ਸੰਦੂ ਕੋਈ ਕੀਰਤਨ ਵਾਸਤੇ ਨਹੀਂ ਸੰਦੂ ਫਿਰ ਖਰਚਾ ਚੱਲੂ ਕਿਵੇਂ, ਘਰ ਪਰਿਵਾਰ ਦਾ ਖਰਚ ਕਿਵੇਂ ਚੱਲੂ? ਔਖੇ ਹੋ ਗਏ, ਬਿਮਾਰੀ ਨੇ ਘੇਰ ਲਿਆ, ਉਧਰ ਪ੍ਰਿਥੀ ਨੇ ਵੀ ਜਵਾਬ ਦੇ ਦਿੱਤਾ। ਕਿਉਂਕਿ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਸਿਰ ਨੇ ਵਿਦੁਤ ਪਰੀ ਸਭ ਹੀ ਸੰਚਾੜਤ ਪੌਣਾ ਆਪ ਦੇ ਨੇੜੇ, ਅਗਲੇ ਪਤਾ ਕੀ ਕਹਿੰਦੇ ਨੇ
क्योंकि गुरु ने कहा किसी ने मथे नहीं लाने एक मैं बेनती गौर करा वेखो गुरु हरराय साहब जी ने कहा रामाय कोई मथे ना लाने मुलाकात हुई जमुना सतगुरु जी के नाम से उदो राम राय आया। हम देखो जो सतगुरु जी सिख गए थे रोटी बेटी की सांझ जी करनी कदों तक जदों तक इन्हां चों कोई खंडे की पौड़ छक के सिंह नहीं सकदा। अज भी तो सिखां ने राम राय दे वर पिट कर लई सन, पर इह गल वखरी है वी इक्को ही मुलाकात होई ते उस मुलाकात तों बाद जिहड़े राम राय दे चेले सन ना उन्हां ने राम राय नूं अंदर ही मार दित्ता। इहदा इशारा अखीर किसी ने दस पाई कि जे तुसी अपना भला चाहते हो एक सिख है उहदे घर जाया हस्पताल लिया लाहौर जा पहुंचा। अच्छा जो सिख दे घर दी गली च वड़े ना किसी ने वेख लिया तो वेख लिया जाते कड़का के कहते भाई लिया गुरु गोबिंद तेरे घर वाल आते जाते कह गया कि जो उन्हें वेख्या कि वाकई गुरु गोबिंद मेरे घर वाल आते हैं उन्हें बुआ बंद कर दिया बुआ बंद कर दिया। तुम वेखो बुआ कि चलो बंद कर लिया खलवा की जा चाहिए कि नहीं नानक जी ने भाई बरदाने की जबान से जदर लगाता और भेजता वापस। जो भाई बरदाने की जबान से लग गया जदरा भाई बरदाना गया वापस घर के पुछ नानक कितने है बरदाना बोले कि नानक जी ने कहा जी कुछ नहीं दसना तू अपने परिवार को मिले वो कहते भी तू आ गया नानक कितने रह गए कोई जवाब नहीं। आखिर गल गई राय बुला राय जी आखो आप कला करे आ गए नानक के बारे कुछ दसना ही नहीं खबरे देखा चंदा लगा हो राय बुला सियाना सियाना बेटा तू चिंता ना कर ये जंदे की चाबी मेरे को है देखो ये चाबिया भी चाहिए चाबिया पता की जुगदिया ने राय कहता बेटा तू चिंता ना कर ये जंदे की चाबी मेरे को है। जो मरदाने सद्या पूछा मरदाने दस मेरे नानक कितने मरदाना कितने बोले गुरु का हुक्म है कुछ नहीं दसना अगो फिर पता राय ने की कहा मरदाने नानक का वास्ता ही कुछ दे बोल जो नानक का वास्ता पाया तो मरदाने ने इशारा किया भी वह तेरे भाते भूते बैठे है अज मेरे मंदिर हम इन्हें बुआ बंद कर लिया आपको पता की कहते कहते गुरु क्या सिखा गुरु का वास्ता ही बहुत बोल हूँ तुम देखो भी दुनिया चल कोई ऐसा सिख मिलेगा भी जो गुरु के वास्ते बुआ ना बोले पर तुम ऐसे मिलेंगे गुरु आया है कि कोई बंद कर देखो कमाल की गल कहने की
गुरु तेग बहादुर साहब पाशाह जो दरबार साहब गए गए थे ना अगो दरबार साहब के पुजारियों ने की कहता ओए बंद करके आप तुर गए ਗਲਤੀ ਹੋ ਗਈ ਕੋਈ ਸ਼ਰਮਤ ਨਹੀਂ ਹੈ ਇਹ ਸਿਰਫ ਤੇ ਸਿਰਫ ਅੰਮ੍ਰਿਤਸਰ ਦੇ ਜਿਹੜੇ ਪਸੰਦ ਨੇ ਉਹਨਾਂ ਦੀ ਬਾਤ ਕੀਤੀ ਹੈ ਗੁਰੂ ਪਾਤਸ਼ਾਹ ਉਹਨਾਂ ਨੇ ਗੁਰੂ ਦੀ ਉਸਤਤ ਵਿੱਚ ਇਹ ਅੱਠ ਪੌੜੀਆਂ ਉਚਾਰਨ ਕੀਤੀਆਂ
ਉਹ ਐਸੇ ਟੱਕ ਦੇ ਨਾਲ ਉਚਾਰੀਆਂ, ਪਰ ਮੈਂ ਤੇ ਕਹਾਂਗਾ ਵੀ ਸਤਿਗੁਰੂ ਆਪ ਉਹਨਾਂ ਦੀ ਰਸਨਾ ਤੇ ਬਹਿ ਕੇ ਉਹਨਾਂ ਤੋਂ ਬਾਣੀ ਗਵਾ ਲਈ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸਦਾ ਵਾਸਤੇ ਦਰਜ ਹੋ ਗਈ। ਉਹ ਜਿਹੜਾ ਅਰਦਾਸ ਕਰਨ ਵਾਲਾ ਆਇਆ ਸੀ ਨਾ ਸਿੱਖ ਭਾਈ ਲੱਦਾ, ਉਹਨੂੰ ਮੇਰੇ ਮਾਲਕ ਨੇ ਬਖਸ਼ਿਸ਼ ਕੀਤੀ, ਉਹ ਭਾਈ ਲੱਦਾ ਪਰਉਪਕਾਰੀ ਦਾ ਖਿਤਾਬ ਦਿੱਤਾ ਤੇ ਕਰਦੇ। ਹੁਣ ਇਹਨਾਂ ਨੇ ਅੱਖਾਂ ਪੌੜੀਆਂ ਦੇ ਰਾਹੀਂ ਗੁਰੂ ਕੀ ਸ਼ਬਦ ਵਿੱਚ ਕੀ ਕੁਝ ਕਿਹਾ